ਉਹ ਜੁਗਨੀ ਮੇਰੀ ਛੋਰੀ ਸੈ, ਤੈਂ ਉਹਦੇ ਲਈ ਪਰੇਸ਼ਾਨ ਹੋਣਾ ਬੰਦ ਕਰ ਦੇ। ਉਹਨੇ ਕਰ ਵੀ ਲਈ ਹੋਣੀ ਹੈ ਸਾਰੀ ਤਿਆਰੀ, ਨਾਲੇ ਉਹਦੇ ਲਈ ਤੇ ਮੈਨੂੰ ਕਦੇ ਚਿੰਤਾ ਹੋਈ ਨਹੀਂ, ਨਾਲੇ ਮੈਨੂੰ ਉਹਦੀ ਨਹੀਂ ਤੇਰੀ ਚਿੰਤਾ ਸੈ। ਤੈਂ ਮੈਨੂੰ ਇਸ ਲਈ ਜਲਦੀ ਘਰ ਬੁਲਾਇਆ ਕਿਉਂਕਿ ਜਦੋਂ ਤੱਕ ਮੈਂ ਟਾਈਮ 'ਤੇ ਘਰ ਨਹੀਂ ਆਣਾ ਤੇ ਤੂੰ ਟੈਚੀ ਬੰਦ ਨਹੀਂ ਹੋਣਾ ਸੀ। ਜੁਗਨੀ ਦਾ ਇੰਨਾ ਸਮਾਨ ਜੋ ਪਾ ਦੇਣਾ ਸੀ ਟੈਚੀ 'ਚ। ਮੈਂ ਤੈਨੇ ਰੋਕੂ ਨਹੀਂ, ਸਮਝਾऊँ सूँ, पर के करूँ, माँ का दिल से। साड़ी बेटियां हैगी इन्नी प्यारी सै कि दूर भेजने ते दिल तो दुखे सै, पर देख भगवान बदलाव जिंदगी का नियम से।